ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਸਾਰੇ ਦੋਸਤਾਂ ਦੇ? ਠੀਕ ਠਾਕ ਹੋ? 1000 ਲੀਟਰ ਦੀ ਟੈਂਕੀ 1 ਘੰਟੇ ਵਿੱਚ ਖਾਲੀ ਹੋ ਜਾਂਦੀ ਸੀ। ਆਪਾਂ ਕੀਤਾ ਹੱਲ। ਲੋਕੇਸ਼ਨ ਸੀ ਸੰਗਰੂਰ। ਅਤੇ ਵੀਡੀਓ ਨੂੰ ਸਾਂਝੀ ਜ਼ਰੂਰ ਕਰ ਦਿਓ ਅਤੇ ਆਪਣਾ ਨੰਬਰ ਸਕਰੀਨ 'ਤੇ ਚੱਲ ਰਿਹਾ। ਜੇ ਤੁਹਾਨੂੰ ਵੀ ਇੱਦਾਂ ਦੀ ਪ੍ਰੋਬਲਮ ਆ ਰਹੀ ਹੈ ਤਾਂ ਸਾਨੂੰ ਕਾਲ ਕਰ ਸਕਦੇ ਹਾਂ। ਧੰਨਵਾਦ।